नमस्कार दोस्तों, मैं हाँ थोड़ा दोस्त मनु मोड़ ते पंजाब जी के दी अपनी 16वीं क्लास है। इस तो पहले आप 15 क्लासेस कवर कर ली है। 15वीं क्लास में आप की कवर किया सी? दो एंग्लो सिख युद्ध बारे डिस्कस किया सी। पूरी डिटेल दसती सी सिख जी कम फौज सी है ना, आर्मी सी, वह ब्रिटिश आर्मी तो हार जाती है। उस तो बाद पंजाब की होंगे है, पंजाब बरतानवी साम्राज्य यानी ब्रिटिश साम्राज्य स्टार्ट हो जाता है। ठीक है, ते जिमें कि इतने मैं लिखा एंग्लो सिख युद्ध तो बाद है ना, ब्रिटिश गवर्नर लॉर्ड डलहौजी एग्जाम यह पॉइंट बहुत बार पूछा गया है कि एंग्लो सिख के दौरान जोड़ा पंजाब का गवर्नर जनरल, सॉरी है, गवर्नर जनरल से तो वह कौन सी? तो लॉर्ड डलहौजी, यही नाम तुम याद रखो, एग्जाम काफ़ी बार रिपीट हो चुका है। इसने की किया, 1849 ईस्वी में ऐलान कर दिता कि हूँ जोड़ा पंजाब है वह ब्रिटिश राज के अधीन है। ठीक है, तो पंजाब प्रशासन चलाने एक नवी प्रशासकीय प्रणाली बनाई। ठीक है, पर यह प्रशासक प्रणाली से जी 1853 ईस्वी में यह प्रणाली बंद कर दी गई और पंजाब पहला चीफ कमिश्नर चुना गया। फर्स्ट एग्जाम यह पॉइंट भी पूछा जा सकता है, जो जल्दी ज़्यादा ही डीपली क्वेश्चन आन तो जो एग्जामिनर है इस तरह के भी क्वेश्चन पूछ लेंदा है, क्योंकि देखो ये तो नॉर्मल जी ही गल है, काफ़ी बार रिपीट भी हो चुका है। लॉर्ड डलहौजी का नाम लगभग सब बच्चों याद होंगे तो पता भी होंगे, तो कई बार एग्जामिनर की सोचता है कि थोड़ा जो कन्फ्यूज करके क्वेश्चन पूछा जाए। ठीक है, तो क्वेश्चन कन्फ्यूज करके की पूछेगा वो कि आपका पहला ब्रिटिश चीफ कमिश्नर किसनों बनाया गया सी, मतलब कि उसका नाम की सी? सर जोहन लॉरेंस सी का नाम, लॉरेंस तो आप। इस तो बाद क्या होया? इस तो बाद 1859 पंजाब दिल्ली नू एक राज्य बना दिता। देखो दिल्ली से जोड़ा हरियाणा से हिमाचल प्रदेश से यह पंजाब का हिस्सा से, बाद में डिवाइड करके अलग राज बना दिते से अंग्रेजों ने। किया 1859 ईस्वी में पंजाब दिल्ली नू एक राज बना दिता। 6 फरवरी 1859 अंग्रेजों ने पंजाब तो मतलब कि मुल्तान तो अमृतसर तक की पहली रेलवे लाइन का निर्माण किया। दोस्तों काफ़ी इंपोर्टेंट पॉइंट है, एग्जाम बहुत बार पूछ लिया जाता है कि पंजाब सब तो पहली लाइन कितों तो लैके कितों तक पई सी। तो याद रखियो मुल्तान तो लैके अमृतसर तक की यह लाइन से रेलवे लाइन से, तो कदों बनाई गई सी अंग्रेजों द्वारा? यह 6 फरवरी 1859 ईस्वी में पंजाब पहली रेलवे लाइन बनाई गई सी। ओके, अते इस तो बाद सर जोहन लॉरेंस सी जिहड़ा पंजाब का पहला मुखी बन गया। हुण किसी अलग राज्य बनाता सी है ना, पंजाब ते दिल्ली नू मिला के एक वक्खरा राज बना दिता। हुण इसका मुखी भी जिमें अपना प्रधान मुख्यमंत्री हुंदा है ना, उस तरह मुख्यमंत्री अंग्रेजों ने बना दिता किनू? जोहन लॉरेंस नू, जिहड़ा कि पहला कमिश्नर सी। ठीक है, तो जिहड़ा इसका पद से चीफ कमिश्नर का पद से वह किसनू मिल गया? रॉबर्ट मोंटगोमरी नामक एक इन्हों का कोई बंदा सी अंग्रेजों का। ठीक है, उसनों उस पद पर सैट कर दिता। उस तो बाद जो ये मर गया, रॉबर्ट गुमरी सी मर गया, जो मतलब कि रिटायर हो गया, सॉरी मरिया नहीं, रिटायर हो गया। तो उस तो बाद कौन आया? डोनाल्ड मैकलोड, जो पंजाब का मुख्य कमिश्नर बनाया गया। ठीक है, इस तरह के पॉइंट एग्जाम बनते हैं दोस्तों, तो करके यही नाम याद रखियो। भाई यह नाम मैं तुम्हें क्यों याद दवा रहा? तो आप सीरीज वाइज मतलब कि एक स्टोरी के अकॉर्डिंग, जिम्मे स्टोरी होंगी फिल्म की, उम्मीद तो मैं समझाने की कोशिश कर रहा ताकि याद रहे। जिमें कि पहला कौन सी? यही अपना सर जोहन लॉरेंस सी। उस तो बाद कौन आया? रॉबर्ट गुमरी आया। उस तो बाद डोनाल्ड मैकलोड आया। ठीक है, एक गल होर दोस्तों, जो हाले तक तुम सा चैनल सबसक्राइब नहीं किया तो प्लीज़ चैनल में सबसक्राइब भी कर लो, एंड जो सा वट्सअप ग्रुप नहीं ज्वाइन किया तो लिंक वीडियो के डिस्क्रिप्शन में मैं दे दिता, उत्थे जाके वट्सअप ग्रुप भी ज्वाइन कर सकते हो। ओके दोस्तों, एंड जो वीडियो बेनीफिशियल लगे तो एक लाइक तो एक कमेंट भी जरूर करा करो, इस मैं मोटिवेट फील होंगे। इस तो बाद की हो प्रोसैस की सी? इस तो बाद जो ये पंजाब के अधीन हो गई है ना, अंग्रेज पंजाब अंग्रेजों के अधीन हो गया, तो उस तो बाद एक साइड की सी समाज और धर्म सुधारक लहरां ने भी जन्म ले लिया सी। मतलब कि कुछ इस तरह की लहरां सी जो समाज में सुधारना चाहते सी और धर्म को बढ़ावा देना चाहते सी। ठीक है, पंजाब समाज और धर्म का सुधार का समा कि माना जाता? समा कल 1859 मनाया जाता है, क्योंकि इस टाइम दौरान काफ़ी प्रचलित हुई है, काफ़ी धर्म लहर, काफ़ी लोग काफ़ी धर्मां ते गुरुआ नाल जुड़े। ठीक है, तो करके इसका मेन जो समा कल मनाया जाता है 1859 मनाया जाता है। एग्जाम पॉइंट बन सकता है कि समाज और धर्म सुधार लहर का जन्म कि साल में होया?
1859 ਤੁਸੀਂ ਯਾਦ ਰੱਖਿਓ। ਅਤੇ ਇਸ ਵਿੱਚ ਕੁਝ ਮੇਨ ਸੀ ਜਿਸ ਵਿੱਚ ਆਪਾਂ ਡੀਪਲੀ ਡਿਸਕਸ ਨਹੀਂ ਕਰਾਂਗੇ, ਬਸ ਇਹ ਮੇਨ ਜੀ ਲਾਈਨ ਹੈ ਤੁਸੀਂ ਯਾਦ ਕਰ ਲਓ। ਰਾਜਾ ਰਾਮ ਮੋਹਨ ਦੁਆਰਾ ਕਿਹੜੀ ਲਹਿਰ ਦੀ ਸਥਾਪਨਾ ਕੀਤੀ ਗਈ ਸੀ? ਬ੍ਰਹਮੋ ਸਮਾਜ ਦੀ ਇਗਜ਼ਾਮ ਵਿੱਚ ਪੁਆਇੰਟ ਬਣਦਾ ਇਹ ਕਿ ਬ੍ਰਹਮਾ ਸਮਾਜ ਲਹਿਰ ਦੀ ਸਥਾਪਨਾ ਕਿਸਨੇ ਕੀਤੀ ਸੀ? ਤਾਂ ਰਾਜਾ ਰਾਮ ਮੋਹਨ ਦੁਆਰਾ ਕੀਤੀ ਗਈ ਸੀ, ਠੀਕ ਹੈ। ਉਹ ਉਸਦਾ ਮੇਨ ਹੈੱਡਕੁਆਟਰ ਵੀ ਜਿਹੜਾ ਇਹ ਬ੍ਰਹਮੋ ਸਮਾਜ ਲਹਿਰ ਸੀ ਇਹ, ਠੀਕ ਹੈ, ਇਸਦੀ ਇੱਕ ਜਗ੍ਹਾ ਹੁੰਦੀ ਹੈ ਜਿੱਥੋਂ ਕਿ ਇਹ ਸਾਰੀ ਆਪਣੀ ਸਿੱਖਿਆਵਾਂ ਜਾਂ ਆਪਣੇ ਵਿਚਾਰ ਦੂਜੇ ਲੋਕਾਂ ਤੱਕ ਪਹੁੰਚਾਉਂਦੇ ਨੇ ਜਾਂ ਇਕੱਠ ਹੁੰਦਾ ਜਿੱਥੇ। ਤਾਂ ਉਹ ਕੇਂਦਰ ਕਿੱਥੇ ਬਣਾਇਆ ਗਿਆ ਸੀ? ਉਹ ਲਾਹੌਰ ਵਿੱਚ ਬਣਾਇਆ ਗਿਆ ਸੀ, ਠੀਕ ਹੈ। ਇਸ ਤੋਂ ਇਲਾਵਾ ਆਰੀਆ ਸਮਾਜ, ਕਾਫੀ ਇਗਜ਼ਾਮ ਵਿੱਚ ਕੁਐਸਚਨ ਪੁੱਛਿਆ ਗਿਆ ਇਹ ਕਿ ਆਰੀਆ ਸਮਾਜ ਦਾ ਜਿਹੜੇ ਸ਼ੁਰੂਆਤ ਕਿਸਨੇ ਕੀਤੀ ਸੀ? ਤਾਂ ਯਾਦ ਰੱਖੋ ਦਯਾਨੰਦ ਸਰਸਵਤੀ ਦੁਆਰਾ ਕੀਤੀ ਗਈ ਸੀ, ਐਂਡ ਕਦੋਂ ਕੀਤੀ ਗਈ ਸੀ? 1875 ਈਸਵੀ ਵਿੱਚ ਇਹ ਕੀਤੀ ਗਈ ਸੀ, ਓਕੇ। ਅਤੇ ਹੁਣ ਸਭ ਤੋਂ ਮੇਨ ਮੇਨ ਜਿਹੜੀ ਲਹਿਰਾਂ ਨੇ ਉਹਨਾਂ ਨੂੰ ਆਪਾਂ ਬਰੀਫਲੀ ਡਿਸਕਸ ਕਰਾਂਗੇ। ਤਾਂ ਸਭ ਤੋਂ ਪਹਿਲਾਂ ਕਿਹੜੇ ਨਿਰੰਕਾਰੀ ਲਹਿਰ ਇਗਜ਼ਾਮ ਵਿੱਚ ਬਹੁਤ ਵਾਰ ਕੁਐਸਚਨ ਪੁੱਛੇ ਜਾਂਦੇ ਨੇ, ਅਤੇ ਇਹਨਾਂ ਦੇ ਰਿਗਾਰਡਿੰਗ ਮੈਂ ਐਮ ਸੀ ਕਿਊ ਦੀ ਕਲਾਸ ਵੀ ਆਲਰੇਡੀ ਪਹਿਲਾਂ ਹੀ ਪ੍ਰੋਵਾਈਡ ਕਰਵਾਈ ਹੋਈ ਹੈ, ਉਹ ਕਲਾਸ ਵੀ ਇਸ ਕਲਾਸ ਤੋਂ ਬਾਅਦ ਤੁਸੀਂ ਵਿਜ਼ਿਟ ਕਰ ਲਓ। ਪਰ ਨਿਰੰਕਾਰੀ ਲਹਿਰ ਸੀ ਉਹ ਕਦੋਂ ਮਤਲਬ ਕਿ ਇਸਟੈਬਲਿਸ਼ ਹੋਈ ਸੀ, ਕਦੋਂ ਸਥਾਪਿਤ ਹੋਈ ਸੀ? ਇਹ 19ਵੀਂ ਸਦੀ ਵਿੱਚ ਬਣੀ ਸੀ, ਅਤੇ ਕਿਹਦੇ ਦੁਆਰਾ ਬਣਾਈ ਗਈ ਸੀ? ਬਾਬਾ ਦਿਆਲ ਸਿੰਘ ਦੁਆਰਾ ਬਣਾਈ ਗਈ ਸੀ। ਇੱਥੇ ਸਪੈਲਿੰਗ ਥੋੜ੍ਹਾ ਮਿਸਟੇਕ ਹੈ, ਡੱਡੇ ਦੀ ਥਾਂ 'ਤੇ ਤੁਸੀਂ ਦੱਦਾ ਲਿਖ ਲਿਓ, ਠੀਕ ਹੈ। ਬਾਬਾ ਦਿਆਲ ਸਿੰਘ ਨੇ ਜਿਹੜੀ ਇਹ ਲਹਿਰ ਚਲਾਈ ਸੀ, ਅਤੇ ਉਸਦਾ ਕਈ ਵਾਰ ਇਗਜ਼ਾਮ ਵਿੱਚ ਪੁੱਛ ਲਿਆ ਜਾਂਦਾ ਕਿ ਨਿਰੰਕਾਰੀ ਲਹਿਰ ਦੇ ਜਿਹੜੇ ਅਨਿਆਈ ਹੁੰਦੇ ਨੇ, ਜਿਹੜੇ ਵੀ ਉਸਦੇ ਫੋਲੋਵਰ ਹੁੰਦੇ ਨੇ, ਉਹ ਕਿਸ 'ਤੇ ਬਿਲੀਵ ਕਰਦੇ ਸੀ? ਤਾਂ ਇਹਨਾਂ ਦੇ ਦੋ ਮੰਤਰ ਸੀ, ਉਹਨਾਂ ਦਾ ਕੀ ਮੇਨ ਲੋਗੋ ਆ, ਏਜੰਡਾ ਲਗਾ ਲਓ, ਹੈ ਨਾ, ਮੰਤਰ ਸੀ। ਇੱਕ ਤਾਂ ਧੰਨ ਨਿਰੰਕਾਰ ਕਹਿ ਕੇ ਉਹ ਸੰਬੋਧਿਤ ਕਰਦੇ ਸੀ, ਇਸ ਤੋਂ ਇਲਾਵਾ ਦੇ ਧਾਰੀ ਸਵਾ ਖਵਾਰ, ਇਹਨਾਂ ਦਾ ਦੋ ਹੀ ਪ੍ਰਮੁੱਖ ਮੰਤਰ ਸੀ, ਠੀਕ ਹੈ। ਇਹ ਯਾਦ ਰੱਖੋ ਇਗਜ਼ਾਮ ਵਿੱਚ ਬਣ ਸਕਦਾ ਇਹ ਪੁਆਇੰਟ ਵੀ। ਇਹਨਾਂ ਨੇ ਕਿ 1851 ਈਸਵੀ ਵਿੱਚ ਰਾਵਲਪਿੰਡੀ ਵਿੱਚ ਇੱਕ ਨਦੀ ਸੀ ਬੇਈ ਨਦੀ, ਬੇਈ ਨਦੀ ਦੇ ਕਿਨਾਰੇ ਆ, ਬੇਈ ਨਦੀ ਦੇ ਕਿਨਾਰੇ ਆਪਣਾ ਮੇਨ ਜਿਹੜਾ ਕੇਂਦਰ ਸਥਾਪਿਤ ਕੀਤਾ, ਮਤਲਬ ਇੱਕ ਆਪਣਾ ਕੀ ਕਹਿੰਦੇ ਆਪਾਂ ਉਹ ਜਿਵੇਂ ਸਰਸੇ ਵਾਲੇ ਦਾ ਸਰਸੇ ਵਿੱਚ ਹੈ ਨਾ, ਸਰਸੇ ਵਾਲਾ ਬਾਬਾ ਜਿਹੜਾ ਉਸਦਾ ਸਰਸੇ ਵਿੱਚ ਇੱਕ ਉਹ ਬਣਿਆ ਹੋਇਆ ਪੂਰਾ ਏਰੀਆ ਜਿਸ ਵਿੱਚ ਸਾਰੇ ਮੱਥਾ ਟੇਕਦੇ ਨੇ, ਉਹ ਜੋ ਵੀ ਕਰਦੇ ਨੇ, ਹੈ ਨਾ। ਸੋ ਉਸੇ ਤਰ੍ਹਾਂ ਇਸਨੇ ਵੀ ਕੇਂਦਰ ਸੈੱਟ ਕੀਤਾ ਹੋਇਆ ਸੀ ਜਿਸਦਾ ਨਾਮ ਸੀ ਦਿਆਲ ਸਰ। ਇੱਥੇ ਵੀ ਸਪੈਲਿੰਗ ਮਿਸਟੇਕ ਹੈ ਦੋਸਤੋ, ਡੱਡੀ ਥਾਂ 'ਤੇ ਦੱਦਾ ਲਿਖ ਲਿਓ। ਤਾਂ ਦਿਆਲ ਸਰ ਉਸਦਾ ਨਾਮ ਰੱਖਿਆ ਗਿਆ ਸੀ। ਕਿੱਥੇ ਕਹਿਣ ਦਾ ਭਾਵ ਹੈ, ਕੁਐਸਚਨ ਕੀ ਬਣ ਸਕਦਾ ਹੈ ਕਿ ਨਿਰੰਕਾਰੀ ਲਹਿਰ ਸੀ ਜੋ, ਉਸਦਾ ਕੇਂਦਰ ਕਿੱਥੇ ਸੀ? ਤਾਂ ਯਾਦ ਰੱਖੋ ਰਾਵਲਪਿੰਡੀ ਵਿੱਚ ਬੇਈ ਨਦੀ ਦੇ ਕਿਨਾਰੇ ਸੀ, ਠੀਕ ਹੈ। ਅਤੇ ਉਸਦਾ ਨਾਮ ਕੀ ਸੀ? ਤਾਂ ਦਿਆਲ ਸਰ ਸੀ। ਅਤੇ ਇਹ ਕਦੋਂ ਬਣਾਇਆ ਗਿਆ ਸੀ? 1851 ਈਸਵੀ ਵਿੱਚ ਬਣਾਇਆ ਗਿਆ ਸੀ। ਇਸ ਤੋਂ ਬਾਅਦ ਜਦੋਂ ਉਹਨਾਂ ਦੀ ਡੈਥ ਹੋ ਗਈ ਤਾਂ ਉਸਦਾ ਪੁੱਤਰ ਬਾਬਾ ਦਰਬਾਰਾ ਸਿੰਘ ਉਸਦਾ ਉੱਤਰਾਧਿਕਾਰੀ ਘੋਸ਼ਿਤ ਕਰ ਦਿੱਤਾ ਗਿਆ, ਠੀਕ ਹੈ। ਨਿਰੰਕਾਰੀ ਦੀ ਕੀ ਉਹ ਸੀ ਖਾਸੀਅਤ ਕੀ ਸੀ? ਨਿਰੰਕਾਰੀ ਨੂੰ ਫੋਲੋ ਕਰਦੇ ਜਿਹੜੇ ਉਹ ਗੁਰੂ ਗ੍ਰੰਥ ਨੂੰ ਹੀ ਸੱਚਾ ਗੁਰੂ ਮੰਨਦੇ ਸੀ, ਇਸ ਤੋਂ ਇਲਾਵਾ ਗੁਰੂ ਬਾਣੀ ਵਿੱਚ ਜੋ ਵੀ ਲਿਖਿਆ ਉਸਨੂੰ ਹੀ ਫੋਲੋ ਕਰਦੇ ਸੀ, ਇਸ ਤੋਂ ਇਲਾਵਾ ਕੁਝ ਵੀ ਬੇਅਰਥ ਸੀ ਉਹਨਾਂ ਦੇ ਸਾਹਮਣੇ, ਓਕੇ। ਇਸ ਤੋਂ ਬਾਅਦ ਗੱਲ ਕਰੀਏ ਇੱਕ ਹੋਰ ਇੰਪੋਰਟੈਂਟ ਲਹਿਰ ਸੀ ਜਿਹੜੀ, ਰਾਧਾ ਸੁਆਮੀ ਲਹਿਰ। ਇਹ ਵੀ 19ਵੀਂ ਸਦੀ ਵਿੱਚ ਹੀ ਸ਼ੁਰੂ ਹੋਈ ਸੀ, ਅਤੇ ਕਿਸ ਦੁਆਰਾ ਇਸਦੀ ਖੋਜ ਕੀਤੀ ਗਈ ਸੀ? ਬਾਬਾ ਸ਼ਿਵ ਦਿਆਲ ਦੁਆਰਾ ਇਸਦੀ ਖੋਜ ਕੀਤੀ ਗਈ ਸੀ। ਇਗਜ਼ਾਮ ਵਿੱਚ ਪੁੱਛੇ ਜਾਂਦੇ ਨੇ ਦੋਸਤੋ, ਲਾਈਟਲੀ ਨਾ ਲਿਓ, ਜ਼ਰੂਰ ਇਸ ਨੂੰ ਰਾਈਟ ਡਾਊਨ ਕਰ ਲਿਓ ਅਤੇ ਯਾਦ ਵੀ ਜ਼ਰੂਰ ਕਰ ਲਿਓ। ਇਗਜ਼ਾਮ ਵਿੱਚ ਕੀ ਬਣਦੇ ਨੇ ਇਸ ਤਰ੍ਹਾਂ ਦੇ ਕੁਐਸਚਨ? ਰਾਧਾ ਸੁਆਮੀ ਲਹਿਰ ਦੀ ਸਥਾਪਨਾ ਕਿਸ ਦੁਆਰਾ ਕੀਤੀ ਗਈ ਸੀ? ਤਾਂ ਬਾਬਾ ਸ਼ਿਵ ਦਿਆਲ ਦੁਆਰਾ ਕੀਤੀ ਗਈ ਸੀ। ਅਤੇ ਇਸ ਲਹਿਰ ਦਾ ਕੀ ਬਿਲੀਵ ਸੀ ਕਿ ਜਿਹੜੇ ਕਿ ਭਗਵਾਨ ਜਾਂ ਪਰਮਾਤਮਾ ਹੈ ਉਹ ਮਨ ਅਤੇ ਪਰਮਾਤਮਾ ਦਾ ਮਿਸ਼ਰਣ ਹੈ, ਠੀਕ ਹੈ। ਮਤਲਬ ਕਿ ਇਹਨਾਂ ਦਾ ਕੀ ਵਿਚਾਰ ਸੀ ਜੋ ਇਹ ਆਪਣੇ ਲੋਕਾਂ ਨੂੰ ਦਿੰਦੇ ਸੀ, ਆਪਣੇ ਫੋਲੋਵਰਸ ਨੂੰ ਦਿੰਦੇ ਸੀ ਕਿ ਜੇ ਭਗਵਾਨ ਨਾਲ ਮਿਲਣਾ ਹੈ ਤਾਂ ਮਨ ਅਤੇ ਪਰਮਾਤਮਾ ਨੂੰ ਇਕੱਠਾ ਜੋੜ ਕੇ ਰੱਖੋ, ਤਾਂ ਮਤਲਬ ਕਿ ਆਪਾਂ ਪਰਮਾਤਮਾ ਨੂੰ ਪਾ ਸਕਦੇ ਹਾਂ। ਅਤੇ 1878 ਈਸਵੀ ਵਿੱਚ ਸ਼ਿਵ ਦਿਆਲ ਦੀ ਮੌਤ ਹੋ ਗਈ। ਇਸ ਤੋਂ ਬਾਅਦ ਇਹ ਲਹਿਰ ਦੋ ਭਾਗਾਂ ਵਿੱਚ ਵੰਡੀ ਗਈ, ਠੀਕ ਹੈ। ਦੋ ਭਾਗਾਂ ਵਿੱਚ ਅਲੱਗ ਅਲੱਗ ਹੋ ਗਏ, ਮਤਲਬ ਕਿ ਇੱਕ ਦਾ ਜਿਹੜਾ ਮੇਨ ਸੀ, ਮੁਖੀ ਸੀ, ਉਹ ਸੀ, ਉਸਦਾ ਨਾਮ ਸੀ ਸਾਵਣ ਸਿੰਘ, ਇਸ ਤਰ੍ਹਾਂ ਦਾ ਨਾਮ ਸੀ। ਬਾਕੀ ਇਹ ਜ਼ਿਆਦਾ ਡਿਸਕਸ ਕਰਨ ਵਾਲੀ ਗੱਲ ਨਹੀਂ ਹੈ ਅਤੇ ਇਗਜ਼ਾਮ ਵਿੱਚ ਜ਼ਿਆਦਾ ਡੀਪਲੀ ਨਹੀਂ ਪੁੱਛੇ ਜਾਂਦੇ। ਇਸ ਤੋਂ ਬਾਅਦ ਰਾਧਾ ਸੁਆਮੀ ਦੀ ਸਿੱਖਿਆਵਾਂ ਨੂੰ ਕੀ ਕਿਹਾ ਜਾਂਦਾ? ਸ਼ਬਦ ਸੂਰਤ ਯੋਗ ਵੀ ਕਿਹਾ ਜਾਂਦਾ ਸੀ, ਓਕੇ। ਅਤੇ ਜਿਹੜੀ ਰਾਧਾ ਸੁਆਮੀ ਦੀ ਸਿੱਖਿਆਵਾਂ ਸੀ, ਮਤਲਬ ਕਿ ਉਹ ਬਚਨ ਦਿੰਦੇ ਸੀ, ਤਾਂ ਕਿਹੜੇ ਇੱਕ ਲੋਗੋ ਜਾਂ ਇੱਕ ਥੀਮ ਦੇ ਅਕੋਰਡਿੰਗ ਦਿੰਦੇ ਸੀ, ਉਸ ਥੀਮ ਨੂੰ ਕੀ ਕਹਿੰਦੇ ਸੀ? ਸ਼ਬਦ ਸੂਰਤ ਯੋਗ ਕਿਹਾ ਜਾਂਦਾ ਸੀ। ਐਂਡ ਇਸ ਤੋਂ ਬਾਅਦ ਗੱਲ ਕਰੀਏ ਨਾਮਧਾਰੀ ਲਹਿਰ, ਜਿਸ ਨੂੰ ਕੁੱਕਾ ਅੰਦੋਲਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਸ ਲਹਿਰ ਨੂੰ ਸਟਾਰਟ ਬਾਬਾ ਬਾਲਕ ਸਿੰਘ ਨੇ ਕੀਤੀ ਸੀ। ਯਾਦ ਰੱਖਿਓ ਇਗਜ਼ਾਮ ਵਿੱਚ ਬਹੁਤ ਵਾਰ ਰਿਪੀਟ ਹੋ ਚੁੱਕਿਆ ਇਹ ਪੁਆਇੰਟ ਕਿ ਨਾਮਧਾਰੀ ਆ ਕੁੱਕਾ ਲਹਿਰ
ਜਿਹੜਾ ਸੀ ਇਹ ਕਿ ਇਸ ਦੀ ਖੋਜ ਕਿਸਨੇ ਕੀਤੀ ਸੀ? ਬਾਬਾ ਬਾਲਕ ਸਿੰਘ ਨੇ ਕੀਤੀ ਸੀ। ਅਤੇ ਇਸ ਦਾ ਦੌਰ ਕਿਹੜਾ ਸੀ? 1797 ਤੋਂ ਲੈ ਕੇ 1862 ਈਸਵੀ ਤੱਕ ਖੂਬ ਪ੍ਰਫੁੱਲਿਤ ਹੋਇਆ, ਮਤਲਬ ਕਾਫੀ ਲਹਿਰ ਦਾ ਇਸਦਾ ਬੋਲਬਾਲਾ ਰਿਹਾ ਤਾਂ ਇਹ ਡੇਟ ਯਾਦ ਰੱਖਿਓ। ਅਤੇ ਇਸ ਤੋਂ ਬਾਅਦ ਕੀ ਹੈ, ਜਿਹੜਾ ਬਾਬਾ ਬਾਲਕ ਸਿੰਘ ਸੀ ਇਹ ਕਿਸ ਦਾ ਚੇਲਾ ਸੀ, ਯਾਨੀ ਕਿਸ ਦਾ ਭਗਤ ਸੀ? ਜਵਾਹਰ ਮੱਲ ਨਾਮਕ ਕੋਈ ਉਸ ਟਾਈਮ ਗੁਰੂ ਸੀ, ਹੈ ਨਾ, ਤਾਂ ਉਸਦਾ ਇਹ ਭਗਤ ਸੀ। ਐਗਜ਼ਾਮ ਵਿੱਚ ਇਹ ਪੁਆਇੰਟ ਵੀ ਪੁੱਛਿਆ ਜਾ ਸਕਦਾ ਕਿ ਬਾਬਾ ਬਾਲਕ ਸਿੰਘ ਸੀ ਜੋ ਉਹ ਕਿਸ ਦੇ ਭਗਤ ਸੀ, ਤਾਂ ਜਵਾਹਰ ਮੱਲ ਭਗਤ ਦਾ ਨਾਮ ਹੈ, ਤੁਸੀਂ ਯਾਦ ਰੱਖਿਓ। ਹੁਣ ਜਿਹੜੇ ਵੀ ਅਨੁਆਈ ਸੀ ਜਾਂ ਅਨੁਸਰਣ ਕਰਦੇ ਸੀ, ਇਸ ਫੋਲੋ ਕਰਦੇ ਸੀ ਇਸ ਲਹਿਰ ਨੂੰ, ਉਹਨਾਂ ਨੂੰ ਕੀ ਕਿਹਾ ਜਾਂਦਾ ਸੀ? ਜਿਗਿਆਸੂ ਕਿਹਾ ਜਾਂਦਾ ਸੀ, ਠੀਕ ਹੈ। ਅਤੇ ਬਾਬਾ ਬਾਲਕ ਸਿੰਘ ਤੋਂ ਬਾਅਦ ਬਾਬਾ ਰਾਮ ਸਿੰਘ ਜੋ ਨਾਮਧਾਰੀ ਲਹਿਰ ਦੇ ਉੱਤਰਾਧਿਕਾਰੀ ਬਣੇ, ਇਹ ਇਸ ਬਾਰੇ ਬਾਬਾ ਰਾਮ ਸਿੰਘ ਬਾਰੇ ਪੱਕਾ ਤੁਹਾਨੂੰ ਕੁਐਸਚਨ ਦੇਖਣ ਨੂੰ ਮਿਲੇਗਾ, ਕਿਉਂਕਿ ਇਹ ਦੌਰ ਸੀ ਜਿਹੜਾ ਬਾਬਾ ਰਾਮ ਸਿੰਘ ਦਾ ਦੌਰ ਸੀ, ਕਾਫੀ ਸੁਰਖੀਆਂ ਵਿੱਚ ਰਿਹਾ ਅਤੇ ਨਿਊਜ਼ ਵਿੱਚ ਵੀ ਰਿਹਾ ਸੀ, ਅਤੇ ਕਾਫੀ ਇੰਪੋਰਟੈਂਟ ਹੈ ਇਹ, ਤਾਂ ਕਰਕੇ ਇਸ ਨੂੰ ਧਿਆਨ ਨਾਲ ਰੀਡ ਕਰ ਲਿਓ ਅਤੇ ਰਾਈਟ ਡਾਊਨ ਵੀ ਕਰ ਲਿਓ। ਤਾਂ ਬਾਬਾ ਰਾਮ ਸਿੰਘ ਸੀ ਜਿਹੜਾ ਹੈ ਨਵਾਂ ਇਸਦਾ ਲਹਿਰ ਸੀ, ਜਿਹੜਾ ਲਹਿਰ ਦਾ ਨਵਾਂ ਉੱਤਰਾਧਿਕਾਰੀ ਬਣ ਗਿਆ। ਅਤੇ ਸਾਰੇ ਜਿਹੜੇ ਨਾਮਧਾਰੀ ਪੱਗ ਸੀ ਇਹ ਕਿਸ ਰੰਗ ਦੇ ਕੱਪੜੇ ਪਾਉਂਦੇ ਸੀ? ਚਿੱਟੇ ਰੰਗ ਦੇ ਕੱਪੜੇ ਪਾਉਂਦੇ ਸੀ ਐਂਡ ਵਾਈਟ ਹੀ ਪੱਗ ਬੰਨਦੇ ਸੀ। ਐਗਜ਼ਾਮ ਵਿੱਚ ਪਿਛਲੀ ਵਾਰ ਪੁੱਛਿਆ ਗਿਆ ਸੀ ਇਹ ਕੁਐਸਚਨ, ਆਈ ਥਿੰਕ ਇਹ ਰੇਲਵੇ ਦੇ ਐਗਜ਼ਾਮ ਵਿੱਚ ਪੁੱਛਿਆ ਗਿਆ ਸੀ ਕਿ ਜਿਹੜੇ ਨਾਮਧਾਰੀ ਲਹਿਰ ਜਾਂ ਕੁੱਕਾ ਲਹਿਰ ਨਾਲ ਸੰਬੰਧ ਰੱਖਦੇ ਸੀ ਜਿਹੜੇ ਉਹ ਕਿਸ ਰੰਗ ਦੇ ਵਸਤਰ ਪਹਿਨਦੇ ਸੀ? ਯਾਦ ਰੱਖੋ ਵਾਈਟ ਰੰਗ ਦੀ ਪੱਗ ਬੰਨਦੇ ਸੀ ਅਤੇ ਵਾਈਟ ਹੀ ਕੱਪੜੇ ਪਹਿਨਦੇ ਸੀ। ਅਤੇ ਉਹ ਭਗਤੀ ਦੇ ਦੌਰਾਨ ਜਦੋਂ ਉਹਨਾਂ ਨੇ ਪੂਜਾ ਪਾਠ ਕਰਨੀ ਹੁੰਦੀ, ਮਤਲਬ ਕਿ ਪਰਮਾਤਮਾ ਨੂੰ ਯਾਦ ਕਰਨਾ ਹੁੰਦਾ, ਹੈ ਨਾ, ਤਾਂ ਉੱਚੀ ਉੱਚੀ ਆਵਾਜ਼ ਵਿੱਚ ਮੰਤਰ ਜਪਦੇ ਸੀ, ਉੱਚੀ ਉੱਚੀ ਆਵਾਜ਼ ਵਿੱਚ ਮੰਤਰਾਂ ਨੂੰ ਬੋਲਦੇ ਸੀ ਉਹ, ਠੀਕ ਹੈ। ਤਾਂ ਜਿਸ ਕਾਰਨ ਇਹਨਾਂ ਨੂੰ ਕੁੱਕਾਂ ਜਾਂ ਕੁੱਕਿਆਂ ਦਾ ਜਿਹੜੀ ਲਹਿਰ ਵੀ ਕਹੀ ਗਈ। ਇਹ ਯਾਦ ਰੱਖਿਓ, ਐਗਜ਼ਾਮ ਵਿੱਚ ਇਹ ਪੁਆਇੰਟ ਵੀ ਬਣ ਸਕਦਾ ਕਿ ਨਾਮਧਾਰੀ ਨਾਲ ਸੰਬੰਧਿਤ ਰੱਖਣ ਵਾਲੇ ਵਿਅਕਤੀਆਂ ਨੂੰ ਕੁੱਕਾ ਕਿਉਂ ਕਿਹਾ ਜਾਂਦਾ ਹੈ, ਕਿਉਂਕਿ ਇਹ ਉੱਚੇ ਉੱਚੇ ਮੰਤਰ ਬੋਲਦੇ ਸੀ, ਇਹੀ ਕਾਰਨ ਸੀ ਇਹਨਾਂ ਨੂੰ ਕੁੱਕਾ ਲਹਿਰ ਵੀ ਕਿਹਾ ਜਾਂਦਾ ਸੀ। ਇਸ ਤੋਂ ਬਾਅਦ ਬਾਬਾ ਰਾਮ ਸਿੰਘ ਸੀ ਜੋ ਇਹ ਗਊਆਂ ਦੇ ਰਕਸ਼ਕ ਸੀ, ਮਤਲਬ ਸੇਵੀਅਰ ਸੀ ਗਊਆਂ ਦੇ, ਗਊਆਂ ਨਾਲ ਬਹੁਤ ਪਿਆਰ ਸੀ, ਤਾਂ ਇਸ ਇਹੀ ਕਾਰਨ ਸੀ ਜਿਹੜੇ ਇਸ ਨੂੰ ਫੋਲੋ ਕਰਦੇ ਸੀ ਬਾਬਾ ਨੂੰ, ਹੈ ਨਾ। ਉਹ 1873 ਈਸਵੀ ਵਿੱਚ ਹੈ ਅੰਮ੍ਰਿਤਸਰ ਵਿੱਚ ਬੁੱਟੜਖਾਨੇ, ਬੁੱਟੜਖਾਨਾ ਕੀ ਹੁੰਦਾ ਦੋਸਤੋ? ਜਿੱਥੇ ਗਊਆਂ ਨੂੰ ਮਾਰਿਆ ਜਾਂਦਾ ਅਤੇ ਉਸਦੇ ਮੀਟ ਖਾਇਆ ਜਾਂਦਾ, ਬਣਾਇਆ ਜਾਂਦਾ, ਮਤਲਬ ਕਿ ਵੇਚਿਆ ਜਾਂਦਾ, ਹੈ ਨਾ। ਤਾਂ ਉਸ 'ਤੇ ਹਮਲਾ ਕਰ ਦਿੱਤਾ, ਜਿਸ ਵਿੱਚ ਇਹਨਾਂ ਨੇ 4 ਜਿਹੜੇ ਜਲਾਦ ਸੀ ਗਊਆਂ ਨੂੰ ਕੱਟਣ ਵਾਲੇ ਉਹਨਾਂ ਨੂੰ ਜਾਨੋਂ ਮਾਰ ਦਿੱਤਾ। ਇਸ ਤੋਂ ਬਾਅਦ ਸੇਮ ਘਟਨਾ ਹੋਈ 11 ਜਨਵਰੀ 1872 ਈਸਵੀ ਵਿੱਚ ਲੋਹੜੀ ਵਾਲੇ ਦਿਨ। ਐਗਜ਼ਾਮ ਵਿੱਚ ਇਹ ਪੁੱਛਿਆ ਜਾਂਦਾ ਹੈ ਕਿ ਮਲੇਰਕੋਟਲਾ ਕਾਂਡ ਬਾਬਾ ਜਿਹੜਾ ਰਾਮ ਸਿੰਘ ਦੇ ਦੌਰਾਨ ਹੋਇਆ ਸੀ ਉਹ ਕਿਹੜੀ ਡੇਟ ਨੂੰ ਹੋਇਆ ਸੀ? 11 ਜਨਵਰੀ 1872 ਈਸਵੀ ਵਿੱਚ ਹੋਇਆ ਸੀ, ਲੋਹੜੀ ਵਾਲੇ ਦਿਨ ਹੋਇਆ ਸੀ, ਠੀਕ ਹੈ। ਉੱਥੇ ਇਸ ਦਿਨ ਕੀ ਹੋਇਆ ਸੀ? ਲੋਹੜੀ ਵਾਲੇ ਦਿਨ ਸੀ ਜਿਹੜਾ ਨਾ, ਸਾਰੇ ਜਿਹੜੇ ਕੁੱਕੇ ਸੀ ਇਹ ਨਾਮਧਾਰੀ ਨਾਲ ਰਿਲੇਟਡ ਸੀ ਜਿਹੜੇ, ਇਹ ਇਕੱਠੇ ਹੋਏ ਸੀ ਲੋਹੜੀ ਮਨਾਉਣ ਵਾਸਤੇ। ਤਾਂ ਇਹਨਾਂ ਵਿੱਚੋਂ ਬਾਬਾ ਰਾਮ ਸਿੰਘ ਨੇ ਕਿਹਾ ਕਿ ਕੋਈ ਕਾਂਡ ਨਹੀਂ ਕਰਨਾ, ਕੋਈ ਰੌਲਾ ਨਹੀਂ ਪਾਉਣਾ, ਆਰਾਮ ਨਾਲ ਲੋਹੜੀ ਸੈਲੀਬ੍ਰੇਟ ਕਰੋ ਅਤੇ ਆਪਦੇ ਆਪਦੇ ਘਰ ਜਾਓ। ਬਟ ਕੁਝ ਲੋਕ ਸੀ ਵਿੱਚ ਸੀ ਹੁੰਦੇ ਆ, ਹੈ ਨਾ, ਤਾਂ ਉਹਨਾਂ ਨੇ ਕੀ ਕੀਤਾ, ਇਕੱਠ ਹੋ ਰਿਹਾ ਸੀ ਭੜਕਾ ਅਤੇ ਉਹ ਅਤੇ ਮਲੇਰਕੋਟਲੇ ਦੇ ਬੁੱਟੜਖਾਨੇ 'ਤੇ ਹਮਲਾ ਕਰ ਦਿੱਤਾ, ਜਿੱਥੇ ਉਹਨਾਂ ਨੇ 12 ਜਿਹੜੇ ਬੁੱਟੜਖਾਨੇ ਵਿੱਚ ਕੰਮ ਕਰਦੇ ਸੀ, ਜਿਹੜੇ ਗਊਆਂ ਨੂੰ ਕੱਢਦੇ ਸੀ, ਉਹਨਾਂ ਨੂੰ ਜਾਨੋਂ ਮਾਰ ਦਿੱਤਾ। ਇਸ ਗੱਲ ਤੋਂ ਕੀ ਹੈ, ਸਰਕਾਰ ਤੱਕ ਪਹੁੰਚ ਗਈ, ਅੰਗਰੇਜ਼ ਸਰਕਾਰ ਸੀ, ਅੰਗਰੇਜ਼ ਸਰਕਾਰ ਨੂੰ ਇੱਕ ਮੌਕਾ ਚਾਹੀਦਾ ਸੀ। ਅਤੇ ਉੱਥੇ ਲੁਧਿਆਣੇ ਵਿੱਚ ਕੌਣ ਸੀ, ਐਲ ਕੁਆਨ ਨਾਮਕ ਡਿਪਟੀ ਕਮਿਸ਼ਨਰ ਸੀ, ਠੀਕ ਹੈ। ਉਸਨੇ ਕੀ ਕੀਤਾ, 66 ਨਾਮਧਾਰੀਆਂ ਨੂੰ ਚੱਕ ਲਿਆ, ਮਤਲਬ ਕਿ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ 'ਤੇ ਸਿੱਧੇ ਹੀ ਫਾਇਰ ਕਰ ਦਿੱਤੇ, ਬਿਨਾਂ ਕੋਈ ਕੇਸ ਕੀਤੇ ਜਾਨੋਂ ਗੋਲੀ ਮਾਰ ਕੇ ਜਾਨੋਂ ਮਾਰ ਦਿੱਤੇ। ਐਂਡ ਜੋ ਬਾਬਾ ਰਾਮ ਸਿੰਘ ਸੀ ਇਸ ਨੂੰ ਕੈਦ ਕਰ ਲਿਆ ਗਿਆ ਅਤੇ ਇਲਾਹਾਬਾਦ ਦੀ ਜੇਲ੍ਹ ਵਿੱਚ ਕੁਝ ਟਾਈਮ ਤੱਕ ਰੱਖਿਆ ਗਿਆ। ਐਗਜ਼ਾਮ ਵਿੱਚ ਦੋਸਤੋ ਇਹ ਪੁਆਇੰਟ ਪੁੱਛਿਆ ਜਾਂਦਾ ਹੈ ਕਿ ਬਾਬਾ ਰਾਮ ਸਿੰਘ ਨੂੰ ਕਿਹੜੀ ਜੇਲ੍ਹ ਵਿੱਚ ਰੱਖਿਆ ਗਿਆ ਸੀ? ਤਾਂ ਭਾਰਤ ਵਿੱਚ ਸੀ ਜੋ ਇਲਾਹਾਬਾਦ ਦੀ ਜੇਲ੍ਹ ਵਿੱਚ ਰੱਖਿਆ ਗਿਆ। ਇਲਾਹਾਬਾਦ ਜੇਲ੍ਹ ਵਿੱਚ ਕੁਝ ਸਾਲ ਰਹਿਣ ਤੋਂ ਬਾਅਦ ਉਹਨਾਂ ਨੂੰ ਰੰਗੂਨ ਭੇਜ ਦਿੱਤਾ ਤਾਂ ਕਿ ਮਾਹੌਲ ਠੀਕ ਕੀਤਾ ਜਾ ਸਕੇ। ਅਤੇ ਉੱਥੇ ਹੀ 29 ਜਨਵਰੀ 1884 ਈਸਵੀ ਵਿੱਚ ਇਸ ਬਾਬਾ ਰਾਮ ਸਿੰਘ ਦੀ ਡੈਥ ਹੋ ਜਾਂਦੀ ਹੈ।